ਤਸਵੀਰਾਂ ਉਸ ਭਿਆਨਕ ਸੜਕੀ ਹਾਦਸੇ ਦੀਆਂ ਨੇ ਜਿਸ ਦੇ ਨਾਲ ਇੱਕ 11 ਸਾਲ ਦੀ ਮਾਸੂਮ ਬੱਚੀ ਦੀ ਮੌਤ ਹੋ ਗਈ। ਦੱਸਦੇ ਕਿ ਰੋਜ਼ਾਨਾ ਦੀ ਤਰ੍ਹਾਂ ਦਾਦਾ ਆਪਣੀ ਪੋਤੀ ਨੂੰ ਸਕੂਲ ਤੋਂ ਵਾਪਸ ਲੈ ਕੇ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਭਿਆਨਕ ਸੜਕੀ ਹਾਦਸਾ ਹੋਇਆ। ਦੋਵੇਂ ਜਾਣੇ ਡਿੱਗ ਪਏ ਤਾਂ ਇੱਕ ਟਿੱਪਰ ਦਾ ਟਾਇਰ ਪੋਤੀ ਦੇ ਸਿਰ ਉੱਪਰੋਂ ਦੀ ਲੰਘ ਗਿਆ। ਮੌਕੇ 'ਤੇ ਹੀ ਮਾਸੂਮ ਬੱਚੀ ਦੀ ਜਾਨ ਨਿਕਲ ਗਈ, ਜਦਕਿ ਦਾਦੇ ਦੀ ਜਾਨ ਬਚ ਗਈ ਔਰ ਉਸਦੇ ਮਾਮੂਲੀ ਸੱਟਾਂ ਲੱਗੀਆਂ ਨੇ। ਅੱਜ ਦੁਪਹਿਰ ਦੀ ਇਹ ਘਟਨਾ ਹੈ। ਦਾਦਾ ਸਕੂਲ ਦੇ ਵਿੱਚੋਂ ਆਪਣੀ ਪੋਤੀ ਨੂੰ ਵਾਪਸ ਲੈ ਕੇ ਆ ਰਿਹਾ ਸੀ, 11 ਸਾਲ ਉਸਦੀ ਉਮਰ ਸੀ। ਤਾਂ ਇਹ ਤਸਵੀਰਾਂ ਮਾਛੀਵਾੜਾ ਸਾਹਿਬ ਦੇ ਕੁਹਾੜਾ ਰੋਡ ਦੀਆਂ ਨੇ। ਤਾਂ ਰੋਜ਼ ਦੀ ਤਰ੍ਹਾਂ ਦਾਦਾ ਇੱਕ ਪ੍ਰਾਈਵੇਟ ਸਕੂਲ ਦੇ ਵਿੱਚੋਂ 5ਵੀਂ ਜਮਾਤ ਵਿੱਚ ਪੜ੍ਹਦੀ ਆਪਣੀ ਪੋਤੀ ਜੋਆ ਬੈਂਸ ਨੂੰ ਛੁੱਟੀ ਤੋਂ ਬਾਅਦ ਘਰ ਲੈ ਕੇ ਆ ਰਿਹਾ ਸੀ। ਪੀੜਤ ਦੇ ਮੁਤਾਬਿਕ ਸਕੂਲੋਂ ਪੋਤੀ ਨੂੰ ਮੋਟਰਸਾਈਕਲ 'ਤੇ ਬਿਠਾ ਕੇ ਜਦੋਂ ਲਿਜਾ ਰਿਹਾ ਸੀ ਤਾਂ ਸਟੇਡੀਅਮ ਨੇੜੇ ਤੂੜੀ ਦੇ ਨਾਲ ਭਰੀ ਹੋਈ ਟਰਾਲੀ ਨਾਲ ਉਸਦਾ ਵਾਹਨ ਟਕਰਾ ਗਿਆ ਅਤੇ ਦੋਵੇਂ ਜਾਣੇ ਸੜਕ 'ਤੇ ਡਿੱਗ ਪਏ। ਇਸੇ ਦੌਰਾਨ ਪਿੱਛੇ ਤੋਂ ਆ ਰਿਹਾ ਇੱਕ ਟਿੱਪਰ ਸੜਕ 'ਤੇ ਡਿੱਗੀ ਪਈ ਮਾਸੂਮ ਬੱਚੀ ਦੇ ਸਿਰ ਉੱਪਰੋਂ ਦੀ ਲੰਘ ਗਿਆ, ਜਿਸ ਦੇ ਨਾਲ ਉਸਦੀ ਮੌਕੇ 'ਤੇ ਹੀ ਮੌਤ ਹੋ ਗਈ, ਜਦਕਿ ਦਾਦੇ ਵਿਜੇ ਕੁਮਾਰ ਦੇ ਮਾਮੂਲੀ ਸੱਟਾਂ ਲੱਗੀਆਂ ਨੇ। ਬੱਚੀ ਦੀ ਮੌਤ ਦੀ ਖਬਰ ਸੁਣਦੇ ਸਾਰ ਹੀ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਮ੍ਰਿਤਕ ਬੱਚੀ ਜੋਆ ਬੈਂਸ ਸਮਾਜ ਸੇਵੀ ਰੇਣੂ ਬੈਂਸ ਦੀ ਪੋਤੀ ਹੈ ਅਤੇ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਭਾਰੀ ਗਿਣਤੀ ਦੇ ਵਿੱਚ ਲੋਕ ਹੌਸਪੀਟਲ ਦੇ ਵਿੱਚ ਪੁੱਜ ਰਹੇ ਨੇ। ਮੌਕੇ 'ਤੇ ਪੁੱਜੀ ਪੁਲਿਸ ਨੇ ਹਾਲਾਤਾਂ ਦਾ ਜਾਇਜ਼ਾ ਲਿਆ, ਟਿੱਪਰ ਅਤੇ ਟਰਾਲੀ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਅਤੇ ਇਸ ਮਾਮਲੇ ਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਕਿਵੇਂ ਇਹ ਘਟਨਾ ਬਾਬੇ, ਥੋੜ੍ਹਾ ਦੱਸੋ। ਅਸੀਂ ਸਕੂਲ ਤੋਂ ਛੁੱਟੀ ਵੇਲੇ ਆ ਰਹੇ ਸੀਗੇ ਜੀ, ਰਵਿਦਾਸ ਗੁਰਦੁਆਰੇ ਦੇ ਕੋਲ। ਮੈਂ ਟਰਾਲੀ ਕ੍ਰੋਸ ਕਰ ਰਿਹਾ ਸੀਗਾ ਜੀ, ਉੱਧਰ ਟਿੱਪਰ ਆ ਗਿਆ ਜੀ, ਟਿੱਪਰ ਵੱਜਿਆ ਮੇਰੇ ਵਿੱਚ ਜੀ, ਟਿੱਪਰ ਵੱਜ ਕੇ ਬੁੜੀਆ ਮੂੰਹ ਭਾਨੇ ਗਿਰ ਪਈ, ਮੈਂ ਦੂਜੇ ਪਾਸੇ ਨੂੰ ਗਿਰ ਪਿਆ ਜੀ, ਮੇਰਾ ਮੋਟਰਸਾਈਕਲ ਟਰਾਲੀ ਦੇ ਥੱਲੇ ਚਲੇ ਗਿਆ ਜੀ। ਗੁੜੀਆ ਦੀ ਕਿੰਨੀ ਕੁ ਉਮਰ ਹੈ? ਉਮਰ 12 ਸਾਲ ਦੀ ਹੈ ਗੁੜੀਆ ਦੀ। ਤੁਸੀਂ ਗੁੜੀਆ ਨੂੰ ਲੈ ਕੇ ਕਿੱਥੋਂ ਆ ਰਹੇ ਸੀ? ਸਕੂਲ ਤੋਂ ਆ ਰਿਹਾ ਸੀ, ਸੈਕਿੰਡ ਸਕੂਲ ਤੋਂ। ਕਿੰਨੇ ਕੁ ਵਜੇ ਦੀ ਘਟਨਾ ਇਹ? 3 ਵਜੇ ਛੁੱਟੀ ਹੁੰਦੀ ਹੈ ਸਕੂਲੋਂ ਜੀ। ਮੌਕੇ 'ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਜੀ ਉੱਥੇ ਜੀ? ਉੱਥੇ ਕੋਈ ਵੀ ਨਹੀਂ ਪਹੁੰਚਿਆ ਜੀ, ਉੱਥੇ ਤਾਂ ਗੁਆਂਢੀ ਲੈ ਕੇ ਆਏ ਚੱਕੇ ਜੀ ਫਿਰ ਇਹਨੂੰ। ਅਤੇ ਕਿੰਨੀ ਕੁ ਏ ਸੀ ਕੁੜੀ ਦਾ ਕੀ ਨਾਮ ਸੀਗਾ ਜੀ? ਜੋਇਆ ਮੈਂ ਸੀ ਗੁੜੀਆ ਦਾ ਨਾਮ ਜੀ। ਇਸ ਟਾਈਮ ਬੱਚਾ ਕਿੱਥੇ ਹੈ ਜੀ? ਬੱਚਾ ਸਿਵਲ ਹਸਪਤਾਲ 'ਚ ਜੀ। ਬੱਚਾ ਠੀਕ ਹੈ? ਨਹੀਂ, ਡੈਥ ਹੋ ਗਈ ਉਹਦੀ। ਮੈਂ ਤਾਂ ਬਰਾਬਰ ਆ ਰਿਹਾ ਸੀਗਾ, ਹਾਂਜੀ, ਤਾਂ ਮੈਂ ਦੇਖਿਆ ਟਰਾਲੀ ਵਾਲੇ ਦਾ ਬਿਲਕੁਲ ਕਸੂਰ ਨਹੀਂ ਹੈਗਾ ਕੋਈ। ਹਾਂਜੀ। ਇਹ ਬੇਟੀ ਆਪਣੇ ਕਿਸੇ ਨੋਨ ਦੇ ਨਾਲ, ਇਹਦਾ ਦਾਦਾ ਜਾਂ ਤਾਇਆ ਚਾਚਾ ਹੋ ਸਕਦਾ, ਇਹ ਸਕੂਲ ਤੋਂ ਆ ਰਹੀ ਸੀਗੀ ਅਤੇ ਪਿੱਛੇ ਬੈਠੀ ਸੀਗੀ, ਇਹ ਟਰਾਲੇ ਵਾਲੇ ਨੇ ਇਹਨੂੰ ਫੇਟ ਮਾਰੀ ਆ, ਤਾਂ ਜਿਹੜੀ ਬੇਟੀ ਸੀਗੀ, ਬੇਟੀ ਦਾ ਸਿਰ ਹੈ ਜਿਹੜਾ ਉਹ ਸੜਕ ਵਾਲੇ ਪਾਸੇ, ਜਾਣੀ ਕਿ ਸੱਜੇ ਪਾਸੇ ਗਿਰ ਗਈ ਆ ਬੇਟੀ। ਹਾਂਜੀ। ਔਰ ਜਿਹੜਾ ਇਹਦਾ ਇਹਦੇ ਨਾਲ ਸੀਗਾ, ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀਗਾ, ਉਹ ਦੂਸਰੀ ਸਾਈਡ ਗਿਰ ਗਿਆ, ਉਹਦਾ ਬਚਾਅ ਹੋ ਗਿਆ। ਔਰ ਇਹ ਜਿਹੜੀ ਬੇਟੀ ਸੀਗੀ, ਇਹਦੇ ਸਿਰ ਦੇ ਉੱਤੇ ਸੀਗੇ ਟਰਾਲੇ ਵਾਲੇ ਨੇ ਆਪਣਾ ਟਿੱਪਰ ਲੰਘਾ ਦਿੱਤਾ, ਔਰ ਉਹਦੇ ਟਾਇਰ ਦੇ ਨੀਚੇ ਉਹਦਾ ਸਿਰ ਆਉਣ ਕਰਕੇ ਮੌਕੇ 'ਤੇ ਹੀ। ਬੱਚੀ ਦੀ ਉਮਰ ਕਿੰਨੀ ਹੈ? ਬੇਟੀ ਹੈ, ਬੇਟੀ ਮੈਨੂੰ ਪਤਾ ਲੱਗਿਆ ਵੀ ਮੇਰੀ ਬੇਟੀ ਹੈ, ਉਹ ਵੀ ਇੱਥੇ ਸੈਕਰਡ ਹਾਰਟ ਸਕੂਲ 'ਚ ਪੜ੍ਹਦੀ ਹੈ, 5th ਸਟੈਂਡਰਡ। ਅੱਛਾ, ਤੁਹਾਡਾ ਕੀ ਨਾਮ ਹੈ ਜੀ? ਮੇਰਾ ਨਾਮ ਜਸਜੀਤ ਸਿੰਘ ਗਿੱਲ ਹੈ। ਅਤੇ ਰਿਹਾਇਸ਼ ਕਿੱਥੋਂ? ਰਿਹਾਇਸ਼ ਮੇਰੀ ਇੱਥੋਂ 5-7 ਕਿਲੋਮੀਟਰ ਦੀ ਦੂਰੀ 'ਤੇ ਪਿੰਡ ਹੈ ਮੇਰਾ ਭਮਾ। ਤੁਸੀਂ ਮੌਕੇ 'ਤੇ ਇਹ ਚੀਜ਼ ਦੇਖੀ? ਬਿਲਕੁਲ, ਮੌਕੇ 'ਤੇ ਆਏ ਵਾਜ਼ ਆਈ ਵਿਟਨੈਸ ਇਨ ਦਿਸ। ਠੀਕ ਹੈ।
ਔਰ ਉਹ ਪੰਜਵੀਂ 'ਚ ਪੜ੍ਹਦੀ ਸੀਗੀ, ਉਹਦਾ ਨਾਂ ਮੈਨੂੰ ਪਤਾ ਲੱਗਿਆ, ਮੇਰੀ ਬੇਟੀ ਨੇ ਘਰ ਜਾ ਕੇ ਫੋਨ ਕੀਤਾ, ਉਹਨਾਂ ਨੂੰ ਜਦੀ ਪਤਾ ਲੱਗ ਗਿਆ ਤਾਂ ਉਹਨਾਂ ਜ਼ੋਆ ਸੀਗਾ, ਜ਼ੋਆ ਬੈਂਸ ਜੀ, 5th ਸਟੈਂਡਰਡ ਦੀ ਬੇਟੀ ਸੀਗੀ, ਔਰ ਇਹਦੇ 'ਚ ਬਿਲਕੁਲ ਕਸੂਰ ਇਸੇ ਡਰਾਈਵਰ ਦਾ, ਇਸੇ ਦੀ ਗਲਤੀ ਹੈ, ਇਹਨੇ ਕਾਹਲੀ 'ਚ ਇਹ ਕੰਮ ਕੀਤਾ। ਕੀ ਨਾਮ ਹੈ ਬ੍ਰਦਰ ਆਪਣਾ? ਮੇਰਾ ਸੁਰਿੰਦਰਪਾਲ ਹੈ ਜੀ। ਹੈ ਸੁਰਿੰਦਰਪਾਲ। ਕਿਹੜੇ ਪਿੰਡ ਤੋਂ? ਸਮਰਾਲੇ ਤੋਂ। ਸਮਰਾਲੇ ਤੋਂ? ਹਾਂਜੀ। ਇਹ ਟਰਾਲੀ 'ਚ ਕੀ ਭਰਿਆ? ਤੂੜੀ ਆ ਜੀ, ਤੂੜੀ ਜੀ। ਕਿੱਥੋਂ ਲੈ ਕੇ ਆ ਰਹੇ ਸੀ? ਉਰੇ ਪ੍ਰਿਥੀਪੁਰ ਤੋਂ ਚੱਲੀ ਸੀ। ਪ੍ਰਿਥੀਪੁਰ ਤੋਂ? ਹਾਂਜੀ। ਇੱਧਰ ਕਿੱਥੇ ਜਾ ਰਹੇ ਸੀ? ਇਹ ਚਹਿਲਾ ਮੰਦਿਰ ਚੱਲੀ ਸੀ, ਗਊਸ਼ਾਲੇ ਚਹਿਲਾ। ਨਹੀਂ ਫਿਰ ਚਹਿਲਾ ਨੂੰ ਤਾਂ ਉੱਧਰੋਂ ਪਰਲੇ ਪਾਸੇ ਲੰਘ ਜਾਣਾ ਸੀ ਤੁਸੀਂ। ਕਿੱਧਰ ਜੀ? ਆਹ ਪੱਟੀਆਂ ਵੱਲ ਦੀ ਗੜੀ ਦੇ ਪੁਲ 'ਤੇ। ਨਹੀਂ ਪੱਟੀਆਂ ਜੀ ਤਾਂ ਫਿਰ ਤਾਰਾਂ ਨੀਵੀਆਂ ਹੁੰਦੀਆਂ ਨੇ ਜੀ ਇਹ 'ਚ। ਅੱਛਾ ਜੀ, ਫਿਰ ਘਟਨਾ ਕਿਵੇਂ ਵਾਪਰੀ ਹੈ ਇਹ ਥੋੜ੍ਹਾ ਜਿਹਾ ਦੱਸੋ। ਮੈਂ ਜੀ ਲੈ ਸਾਈਡ 'ਚ ਲਈ ਆ ਰਿਹਾ ਸੀਗਾ, ਮੋਟਰਸਾਈਕਲ ਵਾਲਾ ਵੀ ਆ ਓਵਰਟੇਕ ਆ ਰਿਹਾ ਸੀ, ਪਿੱਛੇ ਟਿੱਪਰ ਵਾਲਾ ਆ ਰਿਹਾ ਸੀਗਾ, ਟਿੱਪਰਾਂ ਜਾਂ ਮੂਹਰੇ ਗੱਡੀ ਆ ਗਈ, ਉਹਨੇ ਪਰਲੇ ਅੰਦਰ ਨੂੰ ਮੋੜ ਲਿਆ, ਟਿੱਪਰ ਦਾ ਗਬਲਾ ਹਿੱਸਾ ਵੱਜਿਆ ਮੋਟਰਸਾਈਕਲ। ਇਹ ਜਿਹੜਾ ਮੋਟਰਸਾਈਕਲ ਹੈ ਤਾਂ ਤੁਹਾਡੀ ਟਰਾਲੀ ਦੇ ਪਿੱਛੇ, ਇਹ ਕਿਵੇਂ ਆ ਗਿਆ ਵਿੱਚ? ਇਹ ਜਦੋਂ ਟਿੱਪਰ ਵੱਜਿਆ ਮੋੜਿਆ, ਉਹਨੇ ਟਿੱਪਰ 'ਚ ਵੱਜ ਕੇ ਮੇਰੇ ਥੱਲੇ ਨੂੰ ਆ ਗਿਆ ਸੀ ਟਰਾਲੀ ਦੇ, ਮੈਂ ਫਿਰ ਰੋਕ ਲਿਆ ਆਪਣਾ, ਯਾਨੀ ਕੁੜੀ ਦੇ ਉਹਦੇ ਟਿੱਪਰ ਦਾ ਟਾਇਰ ਚੜ੍ਹ ਗਿਆ ਸੀ। ਜਿਹੜਾ ਬੱਚਾ ਕੁੜੀ ਦੇ ਜਿਹੜਾ ਟਾਇਰ ਚੜ੍ਹਿਆ ਉਹ ਟਿੱਪਰ ਦਾ? ਹਾਂ ਟਿੱਪਰ ਦਾ, ਉਹ ਮੈਂ ਦੇਖਿਆ ਚੜ੍ਹਦਾ। ਤੁਹਾਡੇ ਫਿਰ ਟਰੈਕਟਰ ਦੇ ਨੇੜੇ ਇਹ ਮੋਟਰਸਾਈਕਲ ਕਿਵੇਂ ਖੜਿਆ? ਵੱਜ ਕੇ ਇੱਧਰ ਆਇਆ? ਹਾਂ ਵੱਜ ਕੇ ਵਿੱਚ ਨੂੰ ਵੜ ਗਿਆ, ਓਵਰਟੇਕ ਕਰ ਰਹੇ ਸੀ ਟਰਾਲੀ ਨੂੰ। 11 ਸਾਲ ਦੀ ਕੁੜੀ ਸੀ, ਸੈਕਰੇਡ ਕੋਨਵੈਂਟ ਸਕੂਲ 'ਚ ਪੜ੍ਹਦੀ ਸੀ, ਇਹ ਅਤੇ ਇਹਦੇ ਗ੍ਰੈਂਡਫਾਦਰ ਦੋਨੋਂ ਬਾਈਕ 'ਤੇ ਆ ਰਹੇ ਸੀ, ਅਤੇ ਪਿੱਛੋਂ ਕੋਈ ਟਿੱਪਰ ਆਇਆ ਅਤੇ ਉਹਦੇ ਨਾਲ ਟਕਰਾ ਕੇ ਟਰੈਕਟਰ ਵੱਲ ਨੂੰ ਡਿੱਗ ਕੇ, ਜਿਹਦੇ ਕਾਰਨ ਟਰੈਕਟਰ ਬੱਚੀ ਦੇ ਸਿਰ ਦੇ ਉੱਤੋਂ ਹੀ ਲੰਘ ਗਿਆ। ਜਦ ਬੱਚੀ ਇੱਥੇ ਆਈ ਹੈ ਤਾਂ ਉਹਦੇ ਸਾਹ ਨਹੀਂ ਚੱਲਦੇ ਸੀ, ਅਸੀਂ CPR ਵਗੈਰਾ ਦਿੱਤਾ, ਪਰ CPR ਤੋਂ ਬਾਅਦ ਵੀ ਪੇਸ਼ੈਂਟ ਇੰਨਾ ਹੈਡ ਇੰਜਰੀ ਵਾਲਾ ਰਿਵਾਈਵ ਕਰਨਾ ਬੜਾ ਔਖਾ ਹੁੰਦਾ, ਸਕਲ ਦੇ ਸਾਰੇ ਆਪਣਾ ਬੋਨਸ ਟੁੱਟੀਆਂ ਪਈਆਂ ਨੇ, ਸਿਰ ਪੂਰਾ ਪਿਚਕਿਆ ਪਿਆ, ਤਾਂ ਉਹ ਤੋਂ ਬਾਅਦ ਅਸੀਂ ਆਲਮੋਸਟ CPR ਦੇਣ ਤੋਂ ਬਾਅਦ ਉਹਨੂੰ ਡਿਕਲੇਅਰ ਡੈਡ ਕਰਤਾ। ਕਿੱਥੇ ਦੇ ਰਹਿਣ ਵਾਲੇ ਨੇ? ਮੱਛਵਾੜੀ ਸਾਹਿਬ ਦੀ ਨੇ, ਕ੍ਰਿਸ਼ਨਾਪੁਰੀ ਮੁਹੱਲਾ ਦੇ। ਗ੍ਰੈਂਡਫਾਦਰ ਦੂਜੀ ਸਾਈਡ ਗਿਰ ਗਏ ਸੀ ਟਰੈਕਟਰ ਤੋਂ, ਅਤੇ ਉਹਨਾਂ ਦੇ ਘੱਟ ਚੋਟਾਂ ਆਈਆਂ ਨੇ ਥੋੜ੍ਹੇ ਜਿਹੇ ਹੱਥ ਪੈਰਾਂ 'ਤੇ, ਬਟ ਕੁੜੀ ਟਰੈਕਟਰ ਵਾਲੀ ਸਾਈਡ ਡਿੱਗ ਗਈ ਸੀ, ਤਾਂ ਫਿਰ ਟਰੈਕਟਰ ਉੱਤੋਂ ਲੰਘ ਗਿਆ।